आज के कॉन्फ्रेंस के लिए वुमेन कॉलेज और यूनिवर्सिटी जी है वो साझ दल फिलहाल और हल्के कर रहे हैं और तुम सारे इस कॉन्फ्रेंस जिया आखने ये कॉन्फ्रेंस साढ़े मुल्क के देश के महान कवि महान शायर और सूफी जनाब मौलवी गुलाम रसूल आलमपुरी गुरा के हवाले नाल की जा रही है। मैं स्टेज को सजा के अज के प्रोग्राम शुरू करना वा कि सब तो पहले मैं दावत देना जनाब चीफ गेस्ट अज के साहबजादा मसूद आलमपुरी साहब मैं दावत देना मेहमान एजाज जनाब डॉक्टर मुशाहिदा भट्ट जनाब डॉक्टर नासर राणा साहब बेनती है स्टेज पर तशरीफ लिया जनाब डॉक्टर साहब यूनिवर्सिटी स्टेज पर तशरीफ लिया आसम चौहान साहब तशरीफ लिया स्टेज बेअदबा मकसूद न हासिल ते दरगाह न टोई ते मंजिल मकसूद न पहुंचा बाज अदब थी कोई मौलवी साहब का शेर है इस तो शुरू कर रहे हैं और तलावत के खिलाफ पाक तो आज के प्रोग्राम का आगाज कर रहे हैं। मैं कारी याद साहब को दावत देना कि स्टेज पर तशरीफ लियान और तलावत के खिलाफ जनाब कारी याद साहब أعوذ بالله من الشيطان الرجيم بسم الله الرحمن الرحيم ألف لام را تلك آيات الكتاب المبين إنا أنزلناه قرآنا عربيا لعلكم تعقلون نحن نقص عليك أحسن القصص بما أوحينا إليك هذا القرآن وإن كنت من قبله لمن الغافلين إذ قال يوسف لأبيه يا أبت إني رأيت أحد عشر كوكبا والشمس والقمر رأيتهم لي ساجدين قال يا بني لا تقصص رؤياك على إخوتك فيكيدوا لك كيدا إن الشيطان للإنسان عدو صدق الله العظيم بہت شکریہ قاری صاحب سلامت ہو اور تلاوت کلام پاک دا تسی شرف حاصل کیتا میں دعوت دینا آسم چوہد صاحب نو تشریف لیان تے گل بات کرن جناب آسم چوہد صاحب اج اسی ایتھے مولوی غلام رسول عالم پوری کانفرنس دے وچ تھان صاحب نو جی آئے نو کہنے ہیں صاحبزادہ مسعود احمد صاحب خاص طور تے فیصلہ آباد تو آئے मौलवी साहब बारे जितना काम इस वेले पाकिस्तान दे विच हो रहा है उहदे रूहे रवां करता दरता साहबजादा मसूद अहमद आलमपुरी साहब ने इन्हां दी वजह तो मौलवी साहब दे बारे कॉन्फ्रेंस सैमीनार ते लैक्चर्स वगैरह जिहड़े ने पूरे पंजाब दे विच हुंदे रहिंदे ने। इन्हां ने पिछले साल भी फैसलाबाद के मौलवी गुलाम रसूल आलमपुरी कॉन्फ्रेंस का इनकाद किया जिद सारे पंजाब के लोगों ने रलत की थी। मेरे तो पहले कारी साहब हुणी
सूरत यूसुफ की तलावत करके गए हैं। मौलवी गुलाम रसूल आलमपुरी का सब तो मशहूर काम जिहड़ा उन्हां दा अदबी काम वो अहसनुल कसस किस्सा यूसुफ ज़ुलैखा है। मौलवी साहब शरीयत दे पाबंद सूफी सन, इस वजह तो उन्होंने इस किस्से की जड़ी जबान वो इंतहाई मुहतात है। मुहतात इस हवाले न चूंकि किस्सा कुरान पाक दे विच बयान होया ते कुरान की सब तो लंबिया सूरतों के एक सूरत सूरज यूसुफ है ते कुरान ने खुद इनू अहसनुल कसस आख्या। हुण तुसीं तलावत ही सुनिया ते मौलवी साहब ने भी इनू अहसनुल कसस ही नाम दिता। सूफी साहब की कादरुल कलामी ते अगर गल करिए ते वो सूफी ने जिन्होंने जिन्हां दी हयाती दे साल सिर्फ 42-43 साल ने ते इन्हां 42-43 सालां दे विच उन्हां दा काम उन्हां दी उम्र तो कितने ज़्यादा है। उन्होंने 15 साल की उम्र दे विच जिहड़ा पहला उन्हां दास्तान अमीर हमजा वो लिखी जिहदे को 20,000 दे करीब शेर ने, इन्नी ज़खीम दास्तान तरतीब देना ते वो भी पंजाबी ज़बान दे विच ते उहदे जिहड़े लिसानी खसाए ने वह आने वाले मुकर्रिन उत्ते गल करनगे। ये दास्तान साढ़े पंजाब दे विच अगर असी साढ़े दादे परदादे खास तौर पर मैं अपनी गल करा तो मेरे नाना जी उन्होंने कोल दास्तान अमीर हमजा ते किस्सा यूसुफ ज़ुलैखा ये काफ़ी बड़ी जिल्द विच पहले किताबां छापदियां सन तो बहुत मोटे हरफ होंदे सन ताकि जिहड़े लोगों की नज़र कमज़ोर होंदी सी वो भी उन्होंने बड़ी आसानी नाल पढ़ लैंदे सन। इश्क बिना इखलास नहलाया रंगिया रंग शबूदी सिदक सफा दी आब हवाई पलिया विच खुशनूदी बरगो बर्ग इदारत इरादत अजली नूर रचाया होया महबीयत दे खुमर तहूरों नशा चढ़ाया। ਇਹ ਕਿਵੇਂ ਮੁਮਕਿਨ ਹੈ ਭਈ ਰੱਬ ਦੀ ਤਾਰੀਫ ਕੀਤੀ ਜਾਵੇ ਅਤੇ ਉਹਦੇ ਮਹਿਬੂਬ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦੇ ਹਜ਼ੂਰ ਅਕੀਦਤ ਦਾ ਨਜ਼ਰਾਨਾ ਨਾ ਪੇਸ਼ ਕੀਤਾ ਜਾਵੇ ਪਰ ਇਹਦੇ ਵਿੱਚ ਇਹਤਿਆਤ ਅਤੇ ਇਹਤਰਾਮ ਲਾਜ਼ਮੀ ਹੈ। ਮੌਲਵੀ ਹੋਰਾਂ ਦੀ ਨਾਤ ਵਿੱਚੋਂ ਬੰਦੀ ਮੁਲਾਹਿਜ਼ਾ ਫਰਮਾਓ ਕਿ ਫਰਮਾਉਂਦੇ ਨੇ ਕਿ ਰਹਿਮਤ ਨੂਰ ਜਹਾਨ ਖਿਲਾਰੇ ਮਰਜ਼ਾਂ ਦਿਲਾਂ ਗਵਾਈਆਂ ਡੁੱਬਦਿਆਂ ਜਾਂਦਿਆਂ ਕੱਢ ਕਰਮ ਥੀ ਬੇੜੀਆਂ ਬੰਨੇ ਲਾਈਆਂ। और मौलवी गुलाम रसूल होरा फलसफे ते तसव्वुफ तो अड़ अपने समय दे होर प्रचलित इल्मां तो ना सिर्फ लाभ चुके आए सगो उन्हां उत्ते इन्ना अबूर रखते ने भई वह जद भी किसी इल्म की गल करते ने ओदियां ही सलावां वरतते ने। इन्हां विचों तिब नजूम ते मौसीकी बहुते नितरवे ने। साडी ज़ुबान ते इतने वड्डे वड्डे साडे कोल शुआरा जिहड़े सूफी शायर ਜਿਹਨਾਂ 'ਚ ਮੌਲਵੀ ਗੁਲਾਮ ਰਸੂਲ ਆਲਮਪੁਰੀ, ਇਸ ਤੋਂ ਪਹਿਲੇ ਬਾਬਾ ਫਰੀਦ ਖਾਨ ਸ਼ੱਕਰ, ਸ਼ਾਹ ਹੁਸੈਨ, ਸੁਲਤਾਨ ਬਾਹੂ, ਬੁੱਲੇ ਸ਼ਾਹ, ਵਾਰਿਸ ਸ਼ਾਹ, ਮੌਲਵੀ ਸਾਹਿਬ ਔਰ ਮੀਆਂ ਮੁਹੰਮਦ ਬਖਸ਼, ਇਤਨੀਆਂ ਬੜੀਆਂ ਹਸਤੀਆਂ ਜਿਹੜੇ ਸਿਰਫ ਸ਼ਾਇਰ ਨੇ ਬਲਕਿ ਬਹੁਤ ਬੜੇ ਦਾਨਿਸ਼ਵਰ, ਬਹੁਤ ਬੜੇ ਮੁਫੱਕਰ ਨੇ ਜਿਹਨਾਂ ਦੇ ਕੋਲ ਇਲਮੀ ਅਦਬੀ ਖਜ਼ਾਇਨ ਦੇ ਨਾਲ ਨਾਲ ਸਾਡੇ ਮੁਆਸ਼ਰੇ ਵਿੱਚ ਰਹਿਣ ਸਹਿਣ ਦੇ ਸਾਰੇ ਅਸੂਲ, ਇਖਲਾਕਿਆਤ ਦੇ, ਇਨਸਾਨੀਅਤ ਦੇ ਸਭ ਉਹਨਾਂ ਦੇ ਕੋਲ ਮੌਜੂਦ ਨੇ। ਮੌਲਵੀ ਗੁਲਾਮ ਰਸੂਲ ਨੇ अपने जमाने में एक तो यह बात की गल है कि अपने जमाने में जरा कमाल हासिल किया। दूसरी गल ये भी है कि हमने डॉक्टर हिना गल कर रहे सन कि छोटी उम्रे उन्होंने लिखा उन्होंने अहम तरीन कारनामा जरा है वह दास्तान अमीर हमजा है, लेकिन मारूफ और मशहूर होने वाला ये अहसनुल कसस जिहड़ा दास्तान अमीर हमजा है उन्होंने 15 साल की उम्र में आखना शुरू किया और 3 जिल्दों में कमोबेश 21 साल की उम्र में उन्होंने दास्तान अमीर हमजा 3 जिल्दों में मुकम्मल कर रही थी और फिर उसको सिर्फ 3 साल बाद अहसनुल कसस दे दी 24 साल की उम्र में। मौलाना
ਦੇ ਜਿਹੜੇ ਅਸ਼ਾਰ ਸਨ ਉਹਨਾਂ ਵਿੱਚ ਇੱਕ ਕੈਫੀਅਤ ਮੌਜੂਦ ਸੀ। ਸ਼ੇਰ ਕਹਿਣਾ ਕੋਈ ਆਸਾਨ ਕੰਮ ਨਹੀਂ, ਆਮ ਤੌਰ 'ਤੇ ਅਸੀਂ ਕਹਿ ਦਿੰਦੇ ਹਾਂ ਉਹ ਸ਼ਾਇਰ ਹੈਗਾ, ਉਹ ਸ਼ੇਰ ਕਹਿੰਦਾ, ਲੇਕਿਨ ਤਸੱਵੁਫ ਅਤੇ ਵਾਹਦਾਨੀਅਤ 'ਤੇ ਮਬਨੀ ਅਸ਼ਾਰ ਕਹਿਣਾ ਇਨਸਾਨ ਦੀ ਦਿਲੀ ਅਤੇ ਰੂਹਾਨੀ ਕੈਫੀਅਤ ਜਿਹੜੀ ਹੈ ਉਸਨੂੰ ਬਿਆਨ ਕਰਦਾ। ਉਸ ਉਹ ਜਿਸ ਵੇਲੇ ਸ਼ੇਰ ਕਹਿ ਰਿਹਾ ਹੁੰਦਾ ਹੈ ਅਤੇ ਉਸਦਾ ਆਪਣੀ ਜ਼ਾਤ ਦੇ ਉੱਤੇ ਕੋਈ ਕੰਟਰੋਲ ਨਹੀਂ ਹੁੰਦਾ। ਜੋ ਇਲਮ ਅੱਲਾਹ ਤਾਲਾ ਉਹਨੂੰ ਵਧੀਅਤ ਕਰ ਰਿਹਾ ਹੁੰਦਾ ਹੈ ਉਹ ਇਲਮ ਲਫਜ਼ਾਂ ਦਾ ਰੂਪ ਧਾਰ ਕੇ ਖੁਦ ਬਖੁਦ ਜ਼ੁਬਾਨ 'ਤੇ ਆਉਣਾ ਸ਼ੁਰੂ ਹੋ ਜਾਂਦਾ, ਜਿਹਦੇ ਨਤੀਜੇ 'ਚ ਆਸਨ ਉਲ ਕਸਸ ਵਰਗੇ ਕਿੱਸੇ ਮੰਜ਼ਰਿਆਮ 'ਤੇ ਆਉਂਦੇ ਨੇ। ਅਤੇ ਤੁਸੀਂ ਜਿਸ ਵੇਲੇ ਪੜ੍ਹਦੇ ਹੋ ਅਤੇ ਤੁਹਾਨੂੰ ਮਹਿਸੂਸ ਹੁੰਦਾ ਕਿ ਵਾਕਈ ਇਹਦੇ 'ਚ ਕੁਰਾਨ ਪਾਕ ਬਿਆਨ ਕੀਤਾ ਗਿਆ, ਵਾਕਈ ਇਹਦੇ 'ਚ ਹਦੀਸ ਦੀ ਪੈਰਵੀ ਕੀਤੀ ਗਈ, ਵਾਕਈ ਇਹਦੇ 'ਚ ਅੰਬੀਆ ਅਲੈਹਿ ਸਲਾਮ ਦਾ ਜ਼ਿਕਰ ਮੌਜੂਦ ਹੈ। ਹਜ਼ਰਤ ਮੌਲਵੀ ਗੁਲਾਮ ਰਸੂਲ ਆਲਮਪੁਰੀ ਰਹਿਮਤੁੱਲਾਹ ਅਲੈਹ 29 ਜਨਵਰੀ 1849 ਨੂੰ ਪਿੰਡ ਆਲਮਪੁਰ ਤਹਿਸੀਲ ਦਸੂਹਾ ਜ਼ਿਲ੍ਹਾ ਹੁਸ਼ਿਆਰਪੁਰ 'ਚ ਪੈਦਾ ਹੋਏ ਅਤੇ 7 ਮਾਰਚ 1892 ਨੂੰ 43 ਸਾਲ ਦੀ ਉਮਰ 'ਚ ਆਪਦਾ ਵਿਸਾਲ ਹੋ ਗਿਆ। ਔਰ ਮੈਂ ਜਦ ਪਹਿਲੀ ਵਾਰੀ ਗਿਆ ਅਤੇ ਆਪਦੀ ਕਬਰ ਅਨਵਰ 'ਤੇ ਜਿਹੜਾ ਪੱਥਰ ਲਿਖਿਆ ਲੱਗਾ ਸੀ ਉਹਦੇ ਉੱਤੇ ਇਹੀ ਤਾਰੀਖ ਲਿਖੀ। ਔਰ ਪਾਕਿਸਤਾਨ ਬਣਨ ਤੋਂ ਪਹਿਲੇ ਤੋਂ ਲੈ ਕੇ ਉਸ ਤੋਂ ਬਾਅਦ ਤੱਕ ਉਹਨਾਂ ਦਾ ਉਸ ਮੁਬਾਰਕ ਹੋਣ ਵੀ ਕਈ ਜਗ੍ਹਾ ਹੁੰਦਾ ਆ, ਫੈਸਲਾਬਾਦ ਵੀ ਹੁੰਦਾ ਆ, ਕਈ ਥਾਂ 'ਚ ਵੀ ਹੁੰਦਾ ਆ, ਮੁਖਤਲਿਫ ਟੋਬੇ ਵੀ ਹੁੰਦਾ ਆ, ਮੁਲਤਾਨ ਸਾਈਡ 'ਤੇ ਵੀ ਹੁੰਦਾ ਆ। ਔਰ ਅਲਹਮਦੁਲਿਲਾ ਮੇਰਾ ਰਾਬਤਾ ਸਾਰੇ ਪਾਸੇ, ਔਰ ਇਹਦੇ ਨਾਲ ਨਾਲ ਇਹ ਆ ਕਿ ਪਾਕਿਸਤਾਨ ਦੀਆਂ ਤਮਾਮ ਗੱਦੀਆਂ ਦੇ ਮੇਰੇ ਦੋਸਤ ਹੈਗੇ ਆ, ਮੈਨੂੰ ਮਿਲਦੇ ਰਹਿੰਦੇ, ਮੇਰੇ ਕੋਲ ਆਉਂਦੇ ਰਹਿੰਦੇ ਆ, ਤਮਾਮ ਗੱਡੀਆਂ 'ਤੇ ਉਹਨਾਂ ਦਾ ਕਲਾਮ ਬਤੌਰ ਰੈਫਰੈਂਸ ਕੋਡ ਕੀਤਾ ਜਾਂਦਾ। ਹਜ਼ੂਰ ਮੌਲਵੀ ਸਾਹਿਬ ਰਹਿਮਤੁੱਲਾਹ ਅਲੈਹ ਵਾਲਦੈਨ ਦੀ ਇਕਲੌਤੀ ਔਲਾਦ ਸੀਗੇ, ਆਪ ਅਜੇ ਬਿਲਕੁਲ ਥੋੜ੍ਹੀ ਉਮਰ ਸੀ ਅਤੇ ਆਪ ਦੀ ਵਾਲਦਾ ਮੁਹਤਰਮਾ ਦਾ ਇੰਤਕਾਲ ਹੋ ਗਿਆ ਤੇ ਉਸ ਵੇਲੇ ਚੂੰਕਿ ਆਪ ਪੈਦਾਇਸ਼ੀ ਵਲੀਉੱਲਾ ਸੀਗੇ, ਉਹ ਆਪਦੇ ਸ਼ੇਰ ਤੋਂ ਸਾਫ਼ ਸਾਬਤ ਹੁੰਦਾ ਹੈ ਕਿ ਲਾਜ਼ਮ ਨਹੀਂ ਕਿ ਜ਼ਿਲ੍ਹੇ ਚੁਲੇ ਕੱਟਣ ਨਾਲ ਕੋਈ ਵਲੈਤ ਮਿਲਦੀ ਆ, ਜ਼ਿਲ੍ਹਾ ਕੱਟ ਕੇ ਕੋਈ ਉੱਤੇ ਵਾਜਬ ਥੋੜ੍ਹੋ ਹੋ ਗਿਆ ਵੀ ਤੂੰ ਹੁਣ ਵਲੈਤ ਲੈ ਲਾ, ਇਹ ਤੇ ਅਤਾਏ ਰੱਬੀ ਆ, ਇਸ਼ਕ ਕਰਮ ਦਾ ਕਤਰਾ ਅਜ਼ਲੀ ਤੈਂ ਮੈਂ ਤੇ ਵਸ ਨਾਹੀਂ, ਇੱਕ ਨਾ ਲੱਭਦਿਆਂ ਹੱਥ ਨਾ ਆਵੇ, ਇੱਕ ਨਾ ਦੇ ਵਿੱਚ ਰਾਹੀਂ, ਇੱਕ ਨਾ ਖੱਪਦਿਆਂ ਉਮਰ ਗਵਾਈ, ਪੱਲੇ ਪਿਆਰ ਨਾ ਕਾਈ, ਇੱਕ ਨਾ ਹੋਸ਼ ਜਦੋਕੀ ਆਈ, ਇਹ ਲਫ਼ਜ਼ ਜਦੋਕੀ ਆ, ਇੱਕ ਨਾ ਹੋਸ਼ ਜਦੋਕੀ ਆਈ, ਇਹ ਨਿਮਤ ਘਰ ਪਾਈ। ਗੁਲਾਮ ਸੂਲ ਆਲਮਪੁਰੀ ਦੇ ਹਵਾਲੇ ਨਾਲ ਕਾਨਫਰੰਸ ਕੀਤੀ ਹੈ, ਮੈਂ ਫਰਦਨ ਫਰਦਨ ਸਾਹਿਬ ਦਾ ਸ਼ੁਕਰੀਆ ਅਦਾ ਕਰਨੀ ਆ। ਮੈਂ ਸਾਰੇ ਬਾਬਿਆਂ ਵਿੱਚ ਕੋਈ ਤਕਾਬਲੀ ਜਾਇਜ਼ਾ ਨਹੀਂ ਕਰਨ ਦੀ ਕਦੇ ਵੀ ਕੋਸ਼ਿਸ਼ ਕੀਤੀ, ਕਿਉਂਕਿ ਸਾਰੇ ਵੱਡੇ ਨੇ ਔਰ ਆਪਣੇ ਆਪਣੇ ਦੌਰ ਦੇ ਹਵਾਲੇ ਨਾਲ ਇਹਨਾਂ ਨੇ ਉਹ ਇਲਮ ਵੰਡਿਆ, ਉਹ ਰੂਹਾਨੀਅਤ ਦੀ ਸ਼ਮਾ ਬਾਲੀ ਜੀ ਦੀ ਉਸਰੇ ਲੋੜ ਸੀ, ਕਿਉਂਕਿ ਰੱਬ ਨੇ ਇਹਨਾਂ ਨੂੰ ਜਿਹੜੇ ਜਿਹੜੇ ਦੌਰ 'ਚ ਪੈਦਾ ਕੀਤਾ। ਔਰ ਮੀਆਂ ਮੁਹੰਮਦ ਬਖਸ਼ ਅਤੇ ਗੁਲਾਮ ਸੂਲ ਆਲਮਪੁਰੀ ਹੋਰਾਂ ਦਾ ਇੱਕੋ ਹੀ ਦੌਰ ਹੈ ਔਰ ਉਹਨਾਂ ਦੀ ਫਿਕਰ ਵਿੱਚ ਵੀ ਤੁਸੀਂ ਦੇਖੋ ਸਾਨੂੰ ਕਾਫ਼ੀ ਮੁਮਾਸਤ ਨਜ਼ਰ ਆਉਂਦੀ ਹੈ। ਐਸੇ ਹੀ ਉਸ ਵੇਲੇ ਜਿਹੜੇ ਮੁਸਲਮਾਨਾਂ ਦੀ ਹਾਲਤ ਸੀ 1857 ਦੀ ਜੰਗ ਆਜ਼ਾਦੀ ਤੋਂ ਬਾਅਦ, ਉਸ ਵੇਲੇ ਜ਼ਰੂਰਤ ਸੀ ਕਿ ਇਹਨਾਂ ਦੇ ਅੰਦਰ ਜਜ਼ਬਾ ਹੁਰੀਅਤ ਔਰ ਇੱਕ ਵਕਾਰ ਆਪਣੇ ਹੋਣ ਦਾ ਅਹਿਸਾਸ ਪੈਦਾ ਕੀਤਾ ਜਾਏ। ਅਤੇ ਮੈਂ ਸਮਝਦੀ ਹਾਂ ਕਿ ਅਗਰ ਸਾਰੇ ਸੂਫੀਆਂ ਨੂੰ ਅਸੀਂ ਦੀ ਗੱਲ ਕਰੀਏ ਤਾਂ ਗੁਲਾਮ ਰਸੂਲ ਆਲਮਪੁਰੀ ਨੂੰ ਇਸ ਹਵਾਲੇ ਨਾਲ ਅਸੀਂ ਪਹਿਲੇ ਨੰਬਰ 'ਤੇ ਜ਼ਰੂਰ ਰੱਖਦੇ ਹਾਂ ਕਿ ਇੱਕ ਐਡੀ ਵੱਡੀ ਜਿਹੜੀ ਉਹਨਾਂ ਨੂੰ ਰੱਬ ਨੇ ਇੱਕ ਖੂਬੀ ਦਿੱਤੀ ਹੈ ਕਿ 15 ਸਾਲ ਦੀ ਉਮਰ ਵਿੱਚ ਜਦੋਂ ਕਿ ਸਾਡੇ ਬੱਚੇ ਜਿਹੜੇ ਨੇ ਉਹਨਾਂ ਨੂੰ ਤਾਂ ਉਹਨਾਂ ਦਾ ਨੱਕ ਵੀ ਮਾਵਾਂ ਕਈ ਵਾਰੀ ਪੂੰਝ ਰਹੀਆਂ ਹੁੰਦੀਆਂ ਨੇ, ਉਸ ਵੇਲੇ ਇੱਕ ਐਡੀ ਹਿਕਮਤ ਵਾਲੀਆਂ ਗੱਲਾਂ ਲਿਖਦੇ ਨੇ ਅਤੇ ਇਹ ਗੱਲਾਂ ਬੰਦਾ ਸੋਚ ਕੇ ਨਹੀਂ ਲਿਖ ਸਕਦਾ। ਹੁਣ ਇਹ ਕਿਹਾ ਗਿਆ ਕਿ ਸ਼ਾਇਰੀ ਬੰਦੇ ਕਰਦੇ ਰਹਿੰਦੇ ਨੇ, ਉਹ ਰਦੀਫ ਕਾਫੀ ਵਾਲੀ ਸ਼ਾਇਰੀ ਨਹੀਂ ਹੁੰਦੀ, ਸ਼ਾਇਰੀ ਨਾਲ ਸਾਡਾ ਵੀ ਤਾਂ ਲੈ 6-6 ਮਹੀਨੇ ਸਾਲ ਸਾਲ ਐਸਾ ਬੰਦਾ ਸਟੱਕ ਹੋ ਜਾਂਦਾ ਕਿ ਸ਼ੇਅਰ ਨਹੀਂ ਲਿਖ ਸਕਦਾ। ਔਰ ਇਹ ਜਿਹੜੀ ਉਹਨਾਂ 'ਚ ਵਾਫਰ ਉਹਨਾਂ 'ਚ ਔਰ ਅਬਸ਼ਾਰ ਦੀ ਤਰ੍ਹਾਂ ਸ਼ਾਇਰੀ ਹੈ, ਇਹ ਤਾਂ ਫਿਰ ਰੱਬ ਨਾਲ ਜੁੜਤ ਹੈ ਰੂਹ ਦੀ ਔਰ ਇਹ ਕੁਝ ਕਿਸੇ ਹੋਰ ਪਾਸੋਂ ਚੀਜ਼ਾਂ ਆ ਰਹੀਆਂ ਹੁੰਦੀਆਂ ਨੇ। ਔਰ ਇੱਕ ਬਹੁਤ ਵੱਡੇ ਬਲੀ, ਬਹੁਤ ਵੱਡੇ ਸੂਫੀ, ਅਸੀਂ ਉਹਨਾਂ ਨੂੰ ਖਿਰਾਜ ਤਹਿਸੀਨ ਪੇਸ਼ ਕਰਦੇ ਹਾਂ ਔਰ ਸਾਹਿਬਜ਼ਾਦਾ ਮਸੂਦ ਨੂੰ ਵੀ ਖਿਰਾਜ ਤਹਿਸੀਨ ਪੇਸ਼ ਕਰਦੇ ਹਾਂ।